WhatsApp ਅੱਜ ਤੁਸੀਂ ਸਾਨੂੰ ਕੀ ਦਿਖਾ ਰਹੇ ਹੋ? Assalamualaikum and welcome back to my YouTube channel. ਅੱਜ ਅਸੀਂ ਤੁਹਾਨੂੰ ਵਿਖਾ ਲਗੇ ਹਾਂ ਕਿ ਅਮਰੀਕਾ ਦੇ ਵਿੱਚ ਜਾਂ ਨਿਊਯਾਰਕ ਦੇ ਵਿੱਚ ਕਾਸ਼ਤਕਾਰੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਅਸੀਂ ਅੱਜ ਆਪਣੇ ਘਰ ਦੇ ਵਿੱਚ ਕੁਝ ਚੀਜ਼ਾਂ ਲਾ ਲਗੇ ਹਾਂ, ਕੁਝ ਦਵਾਣੇ, ਗੋਂਗਲੂ, ਤਰਾਂ, ਖਰਬੂਜ਼ੇ, ਖੀਰੇ, ਇਹ ਜਿਹੀਆਂ ਚੀਜ਼ਾਂ, ਟਮਾਟਰ ਲਾ ਲਗੇ ਹਾਂ। ਮੈਂ ਕਿਹਾ ਸੋਚਿਆ ਕਿ ਉਹਨਾਂ ਤੁਹਾਨੂੰ ਨਾਲ ਵੀ ਹਿੱਸਾ ਬਣਾਇਆ ਜਾਏ, ਤੁਹਾਡੇ ਨਾਲ ਵੀ ਸ਼ੇਅਰ ਕੀਤੀਆਂ ਜਾਣ ਚੀਜ਼ਾਂ। ਤੇ ਚਲਾਓ ਤੁਹਾਨੂੰ ਵੀ ਅੱਜ ਵਿਖਾਉਂਦੇ ਹਾਂ ਕਿ ਅਸੀਂ ਇੱਥੇ ਕਿਸ ਤਰ੍ਹਾਂ ਕਾਸ਼ਤਕਾਰੀ ਕਰਨੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦੇ ਨੇ ਬੀਜ ਚਾਹੀਦੇ ਨੇ, ਤੇ ਜਿਹੜੇ ਬੀਜ ਨੇ ਇੱਥੋਂ ਹੋਮ ਡਿਪੋ ਵਗੈਰਾ ਤੋਂ ਜਾਂ ਕਿਸੇ ਵੀ ਨਰਸਰੀ ਤੋਂ ਆਰਾਮ ਨਾਲ ਤੁਹਾਨੂੰ ਮਿਲ ਜਾਂਦੇ ਨੇ। ਇਸ ਤਰ੍ਹਾਂ ਦੀ ਪੈਕਟਾਂ ਦੀ ਸ਼ਕਲ 'ਚ ਹੁੰਦੇ ਨੇ। ਇੱਥੇ ਇਹ ਬੀਜ ਜਿਹੜੇ ਨੇ ਇਹ ਹੁਣ ਦਵਾਨਿਆਂ ਦੇ ਬੀਜ ਨੇ, ਇਹ ਤਕਰੀਬਨ $1.5 ਦੇ ਨੇ। ਇਸ ਤਰ੍ਹਾਂ ਹੀ ਇਹ ਟਮਾਟਰਾਂ ਦੇ ਬੀਜ ਨੇ, ਖੀਰਿਆਂ ਦੇ ਨੇ, ਕੁਛ ਫੁੱਲ ਨੇ, ਗੋਂਗਲੂਆਂ ਦੇ ਬੀਜ ਨੇ। ਤੇ ਮੈਂ ਤੇ ਹੋਮ ਡਿਪੋ ਤੋਂ ਕੁਝ ਖਰੀਦੇ ਨੇ, ਤੇ ਤੁਸੀਂ ਵੀ ਉੱਥੋਂ ਲੈ ਕੇ ਤੇ ਆਪਣੇ ਘਰ ਵਿੱਚ ਲਾ ਸਕਦੇ ਹੋ। ਚਲੋ ਅੱਜ ਫਿਰ ਤੁਹਾਨੂੰ ਵਿਖਾਉਂਦੇ। ਅੱਜ ਮੈਂ ਤੇ ਆਪਣੇ ਘਰ ਦੇ ਨਾ ਪਹਿਲਾਂ ਫਰੰਟ 'ਤੇ ਲਾ ਲਗਾ, ਥੋੜ੍ਹੀ ਜਗ੍ਹਾ ਸਾਡੇ ਕੋਲ ਫਰੰਟ 'ਤੇ ਵੀ ਹੈ ਵੇ, ਅਤੇ ਥੋੜ੍ਹੀ ਸਾਡੇ ਕੋਲ ਪਿੱਛੇ ਬੈਕ 'ਤੇ ਵੀ ਜਗ੍ਹਾ ਹੈ ਵੇ, ਉੱਥੇ ਵੀ ਕੁਛ ਲਾਵਾਂਗੇ। ਅਤੇ ਪਹਿਲਾਂ ਅਸੀਂ ਫਰੰਟ ਤੋਂ ਸਟਾਰਟ ਕਰਨੇ। ਚਲੋ ਆ ਜਾਓ। ਸੋ ਮੈਂ ਵੀ ਪਿਛਲੇ ਸਾਲ ਵੀ ਕੁਝ ਚੀਜ਼ਾਂ ਲਾਈਆਂ ਸਨ, ਖੀਰੇ ਟਮਾਟਰ ਵਗੈਰਾ ਲਾਏ ਸਨ, ਅਤੇ ਉਹਨਾਂ ਵਾਸਤੇ ਚੀਜ਼ਾਂ ਕੁਛ ਮੈਂ ਲਾਈਆਂ ਸਨ। ਸਾਨੂੰ ਪਹਿਲਾਂ ਇਹਨਾਂ ਦੀ ਕਲੀਨਿੰਗ ਕਰਨੀ ਪੈਣੀ ਹੈ। ਸੋ ਇਹਨਾਂ ਨੂੰ ਪਹਿਲਾਂ ਥੋੜ੍ਹੀ ਸਫਾਈ ਕਰ ਲਈਏ, ਅਤੇ ਉਸ ਤੋਂ ਬਾਅਦ ਸ਼ੁਰੂ ਕਰਨੇ ਆਪਣਾ ਕੰਮ। ਜਿਹੜੀਆਂ ਚੀਜ਼ਾਂ ਨੇ ਪਹਿਲਾਂ ਉਹਨਾਂ ਨੂੰ ਕੱਢ ਲਈਏ। ਅੱਜ ਥੋੜੀ ਮੌਸਮ ਵੀ ਥੋੜਾ ਅੱਜ ਹਾਟ ਹੈ, ਗਰਮ ਹੈ ਅੱਜ ਥੋੜਾ ਜਿਹਾ, ਗਰਮੀ ਵੀ ਹੈ ਥੋੜੀ ਜਿਹੀ। ਮੈਨੂੰ ਇੰਨਾ ਵੈਸੇ ਤਜਰਬਾ ਕੋਈ ਨਹੀਂ ਹੈ ਇਹਨਾਂ ਚੀਜ਼ਾਂ ਦਾ। ਲੈਟਸ ਸੀ, ਲਾ ਦਿੰਨੇ ਆ, ਹੁਣ ਲੱਗਿਆ ਦੇਖੋ ਕੀ ਬਣਦਾ ਹੁਣ। ਅਸੀਂ ਤੇ ਉੱਥੇ ਸਾਨੂੰ ਤੇ ਸੁਣਿਆ ਸੀ, ਲੇਕਿਨ ਐਕਸਪੀਰੀਅੰਸ ਨਹੀਂ ਹੈ ਇਹ ਜੀ। ਪਹਿਲਾਂ ਵੱਤਰ ਆਉਣਾ ਚਾਹੀਦਾ ਜ਼ਮੀਨ ਨੂੰ। ਮੈਨੂੰ ਨਹੀਂ ਪਤਾ ਹੁਣ ਵੱਤਰ ਆਇਆ ਦਾ ਕਿ ਨਹੀਂ ਆਇਆ ਦਾ। ਸੋ ਮੇਰਾ ਕੋਈ ਐਕਸਪੀਰੀਅੰਸ ਨਹੀਂ ਹੈ। ਸੋ ਲੈਟਸ ਸੀ ਕੀ ਹੁੰਦਾ ਹੁਣ। ਅਗਰ ਤੁਹਾਨੂੰ ਕਿਸੇ ਨੂੰ ਪਤਾ ਤੁਹਾਡੇ ਚੋਂ, ਤਾਂ ਮੈਨੂੰ ਕਮੈਂਟ 'ਚ ਪਲੀਜ਼ ਸ਼ੇਅਰ ਕਰ ਸਕਦਾ ਹੈ। ਸੋਚ ਰਿਹਾ ਥੋੜਾ ਨਾ ਵੱਟਾਂ, ਜੇ ਆਈ ਡੋਂਟ ਨੋ, ਪਤਾ ਨਹੀਂ ਪੰਜਾਬੀ 'ਚ ਅਸੀਂ ਤੇ ਵੱਟਾਂ ਕਹਿੰਦੇ ਹਾਂ, ਥੋੜ੍ਹੀ ਛੋਟੀਆਂ ਵੱਟਾਂ ਬਣਾ ਕੇ ਨਾ, ਅਤੇ ਉਹਨਾਂ ਦੇ ਉੱਤੇ ਲਾਉਣ ਦੀ ਟਰਾਈ ਕਰਨੇ ਆ। ਸਭ ਨਾਲ ਪਹਿਲਾਂ ਮੈਂ ਲਾਵਾਂਗਾ ਇੱਥੇ ਖੀਰੇ, ਕਿਉਂਕਿ ਉਹ ਬੇਲ ਬਣ ਜਾਂਦੀ ਹੈ, ਅਤੇ ਉਹਨੂੰ ਆਸਾਨੀ ਨਾਲ ਫਿਰ ਇੱਥੇ ਬੰਦਾ ਉਹਨਾਂ ਨੂੰ ਸਪੋਰਟ ਦੇ ਸਕਦਾ ਉਹਨਾਂ ਨੂੰ। ਸੋ ਮੈਂ ਕਿਹਾ ਸਭ ਥੋੜਾ ਪਹਿਲਾਂ ਬਣਾਈਏ ਵੱਟਾ। ਅਸੀਂ ਸਟਾਰਟ ਕਰਨੇ ਆ, ਪਹਿਲਾਂ ਖੀਰਿਆਂ ਤੋਂ ਸਟਾਰਟ ਕਰਨੇ। ਇੱਧਰ ਆਓ ਜ਼ਰਾ ਕਲੋਜ਼। ਤਾਂ ਦੋ ਤਰ੍ਹਾਂ ਦੇ ਖੀਰੇ ਨੇ, ਇੱਕ ਥੋੜ੍ਹੀ ਜਿਹੀ ਦੇਸੀ ਲੋਕੇ ਜਿਸ ਤਰ੍ਹਾਂ ਪਾਕਿਸਤਾਨ 'ਚ ਮਿਲਦੇ ਨੇ, ਅਤੇ ਇੱਕ ਹੈ ਥੋੜ੍ਹੀ ਜਿਹੀ ਵਲਾਇਤੀ ਜਿਹੀ ਲੋਕੇ, ਹਾਲਾਂਕਿ ਹੈ ਦੋਵੇਂ ਵਲਾਇਤੀ ਨੇ। ਸੋ ਸਟਾਰਟ ਕਰਨੇ ਆ। ਉੱਤੇ ਉਹਨਾਂ ਵੈਸੇ ਤਰੀਕਾ ਵੀ ਲਿਖਿਆ ਹੈ।
ਆ ਛੋਟੇ ਛੋਟੇ ਬੂਟੇ ਵੀ ਮਿਲਦੇ ਨੇ ਗਰੋ ਹੋਏ ਦੇ, ਤੁਸੀਂ ਡਾਇਰੈਕਟ ਲਿਆ ਕੇ ਬੂਟੇ ਵੀ ਲਾ ਸਕਦੇ ਹੋ, ਲੇਕਿਨ ਉਹ ਥੋੜ੍ਹੇ ਮਹਿੰਗੇ ਹੁੰਦੇ ਨੇ ਕਾਫੀ ਨਾ। ਤੇ ਅਸੀਂ ਕਿਹਾ ਬੀਜ ਲਾ ਕੇ ਵੇਖੀ, ਕਿਉਂਕਿ ਮੈਂ ਪਿਛਲੇ ਸਾਲ ਵੀ ਬੀਜ ਲਾਏ ਸਨ ਤੇ ਅੱਛਾ ਰਿਜ਼ਲਟ ਆ ਗਿਆ ਸੀ ਉਹਨਾਂ ਦਾ। ਤੇ ਇਸ ਲਈ ਇਸ ਸਾਲ ਵੀ ਮੈਂ ਬੀਜ ਲਾ ਰਿਹਾ। ਉਹ ਥੋੜ੍ਹੇ ਮਹਿੰਗੇ ਪੈਂਦੇ ਨੇ, ਉਹ ਤਕਰੀਬਨ 5-5 ਡਾਲਰ ਦਾ ਇੱਕ ਪੀਸ ਮਿਲਦਾ ਤੁਹਾਨੂੰ, ਉਹ ਮਹਿੰਗਾ ਥੋੜ੍ਹਾ ਪੈਂਦਾ। ਇਹ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ, ਲੇਕਿਨ ਨਾਲੇ ਫਨ ਹੈ ਥੋੜ੍ਹਾ, ਤੇ ਨਾਲੇ ਥੋੜ੍ਹਾ ਚੀਪ ਪੈ ਜਾਂਦਾ ਤੁਹਾਨੂੰ। ਲਓ ਜੀ ਹੁਣ ਟਮਾਟਰ ਲਾ ਲਗੇ। ਟਮਾਟਰ ਵੀ ਅਸੀਂ 2 ਕਿਸਮ ਦੇ ਲਿਆਂਦੇ ਦੇ ਨੇ। ਭਾਜੀ ਹੁਣ ਅਸੀਂ ਆ ਲਾ ਲਈਆਂ ਲੈਟਸ। ਸੋ ਇਹਦੇ ਤੁਹਾਨੂੰ ਬੀ ਵਿਖਾਣੇ ਕਿਸ ਤਰ੍ਹਾਂ ਦੇ ਹੁੰਦੇ ਨੇ। ਇਹ ਤਾਂ ਇੰਝ ਹੀ ਲੱਗਦਾ ਜਿਵੇਂ ਜ਼ੀਰਾ ਹੁੰਦਾ, ਇਹ ਸੇਮ ਹੀ ਨੇ। ਦਵਾਨੇ ਦਾ ਟਾਈਮ ਆ ਗਿਆ, ਹੁਣ ਦਵਾਨਾ ਲਾ ਲਗੇ। ਲਓ ਯਾ ਵੇਖੋ ਦਵਾਨੇ ਦੇ ਵੀ। ਦਵਾਨੇ ਦਾ ਲਿਖਿਆ ਉਹਨਾਂ ਨੇ 1 ਇੰਚ ਇਹਨੂੰ ਡੀਪ ਹੋਣਾ ਚਾਹੀਦਾ। 2 ਤੋਂ 3 ਬੀਜ ਜਿਹੜੇ ਨੇ ਤੁਸੀਂ ਇਕੱਠੇ ਲਾਣੇ ਨੇ। बटर लैटस है वो ला लगे ਹੁਣ ਅਸੀਂ। ਇਹ ਥੋੜਾ ਰੈਗੂਲਰ ਲੈਟਸ ਤੋਂ ਥੋੜਾ ਮੁਖਤਲਿਫ ਹੁੰਦਾ ਤੇ ਇਹ ਹੁਣ ਅਸੀਂ ਲਾ ਲਗੇ। ਇਹਦੇ ਬੀ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਲਓ ਜੀ ਇਹਦੇ ਬੀ ਇੰਝ ਹੁੰਦੇ ਨੇ, ਇਹ ਕੋਈ ਸ਼ਕਲ ਇਹਨਾਂ ਸਾਰਿਆਂ ਦੀ। ਜ਼ੀਰੇ ਵਗੈਰਾ ਦੇ ਬੀ ਨੇ ਸਾਰੇ। ਲਓ ਜੀ ਅਸੀਂ ਤੇ ਹੁਣ ਲਾਤੇ ਨੇ ਤੇ ਖੀਰੇ ਲੱਗ ਗਏ ਨੇ, ਟਮਾਟਰ ਲੱਗ ਗਏ ਨੇ, ਲੈਟਸ ਲੱਗ ਗਿਆ, ਦਵਾਣੇ ਲੱਗ ਗਏ ਨੇ ਤੇ ਫਿਰ ਐਂਡ ਤੇ ਲੈਟਸ ਲੱਗ ਗਿਆ। तो थोड़ा थोड़ा ਇਹਨਾਂ ਨੂੰ ਪਾਣੀ ਦੇਈਏ ਤੇ ਬਾਕੀ ਜਿਹੜੀਆਂ ਚੀਜ਼ਾਂ ਨੇ ਕੁਛ ਅਸੀਂ ਕਰ ਲਾਵਾਂਗੇ। देखो ਹੁਣ आपने ने कोशिश तो पूरी की थी, अगों अल्लाह ताला मंजूर है। ਹੁਣ ਕੀ ਹੁੰਦਾ कि मैनू शेर आना नहीं है, लेकिन थोड़ा बहुत आता है कि माली का काम पानी देना ते ओदा काम है कि बूटा लावे ना लावे। मैनू सही पूरा याद नहीं है, लेकिन असी हुण अपना काम कर दिता अगों।
ਅੱਜ ਦੀ ਵੀਡੀਓ ਅਸੀਂ ਇੱਥੇ ਖਤਮ ਕਰਨੇ ਆ ਤੇ ਜਿਹੜਾ ਬਾਕੀ ਜਿਹੜੀਆਂ ਚੀਜ਼ਾਂ ਨੇ ਕੁਝ ਚੀਜ਼ਾਂ ਰਹਿ ਗਈਆਂ ਨੇ ਜਿਹਦੇ ਵਿੱਚ ਆਈ ਥਿੰਕ ਗੋਂਗਲੂ ਨੇ ਕੋਈ ਫੁੱਲ ਨੇ ਖੀਰੇ ਨੇ ਹੋਰ ਕੋਈ ਟਮਾਟਰ ਨੇ ਹੋਰ ਉਹ ਅਸੀਂ ਪਿੱਛੇ ਆਪਣੇ ਘਰ ਲਾਵਾਂਗੇ ਬੈਕਯਾਰਡ ਦੇ ਵਿੱਚ। ਤੇ ਅਗਰ ਕੋਈ ਸਾਡੀ ਚੀਜ਼ ਕੋਈ ਮਿਸਿੰਗ ਹੋ ਗਈ ਜਾਂ ਤੁਹਾਡੇ ਕੋਲ ਕੋਈ ਸੁਜੈਸ਼ਨਸ ਹੈ ਨੇ ਤਾਂ ਮੀਨਵਾਈਲ ਤੁਸੀਂ ਸਾਨੂੰ ਦੱਸ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਅਸੀਂ ਜਿਹੜੀ ਨੈਕਸਟ ਵੀਡੀਓ ਦੇ ਵਿੱਚ ਜਾਂ ਨੈਕਸਟ ਪਲਾਂਟਿੰਗ ਕਰੀ ਅਸੀਂ ਉਹਨਾਂ ਚੀਜ਼ਾਂ ਨੂੰ ਦੂਰ ਕਰ ਸਕੀਏ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਬੈਲ ਦਾ ਜਿਹੜਾ ਬਟਨ ਹੈ ਉਹਨੂੰ ਵੀ ਦਬਾਓ, ਲੋਕਾਂ ਨਾਲ ਸ਼ੇਅਰ ਵੀ ਕਰੋ। ਤੁਹਾਡੀ ਬੜੀ ਮਿਹਰਬਾਨੀ ਹੈ। ਜਿੰਨਾ ਤੁਸੀਂ ਮੇਰਾ ਚੈਨਲ ਲੋਕਾਂ ਨਾਲ ਸ਼ੇਅਰ ਕਰੋਗੇ ਉਹਨਾਂ ਮੇਰਾ ਚੈਨਲ ਹੋਰ ਗਰੋ ਹੋਏਗਾ। ਜਿਸ ਤਰ੍ਹਾਂ ਇਹ ਸਬਜ਼ੀਆਂ ਮੇਰੀਆਂ ਅੱਲਾ ਨੇ ਚਾਹਿਆ ਤੇ ਗਰੋ ਹੋਣਗੀਆਂ, ਇਸੇ ਤਰ੍ਹਾਂ ਮੇਰਾ ਚੈਨਲ ਵੀ ਮੈਂ ਵੀ ਨਾਲ ਸਬਜ਼ੀਆਂ ਦੇ ਨਾਲ ਥੋੜਾ ਗਰੋ ਹੁੰਦਾ ਜਾਵੇ। ਤੇ ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਦਾ ਬਟਨ ਦਬਾਓ। ਅੱਲਾ ਹਾਫਿਜ਼, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਲੋ ਜੀ, ਮੈਂ ਤੁਹਾਨੂੰ ਥੋੜੀ ਜਿਹੀ ਅਪਡੇਟ ਦੇ ਦਾਂ ਜਿਹੜੇ ਮੈਂ ਪਲਾਂਟ ਲਾਏ ਸਨ। ਸਾਨੂੰ ਆਈ ਥਿੰਕ 20 ਦਿਨ ਨੇ ਜਦੋਂ ਅਸੀਂ ਲਾਏ ਸਨ। ਆਓ ਤੁਹਾਨੂੰ ਵਿਖਾਉਂਦੇ ਹਾਂ 20 ਦਿਨਾਂ ਤੋਂ ਬਾਅਦ ਕਿੱਥੋਂ ਤੱਕ ਪਹੁੰਚੇ ਦੇ ਨੇ ਪੌਦੇ ਸ਼ੌਦੇ। ਇਹ ਤੁਹਾਨੂੰ ਨਜ਼ਰ ਆ ਰਿਹਾ ਤਾਂ ਇਹ ਲੈਟਸ ਲਾਇਆ ਸੀ, ਇਹ ਵੀ ਮਾਸ਼ਾਅੱਲਾ ਹੋ ਗਿਆ ਥੋੜਾ ਵੱਡਾ। ਉਸ ਤੋਂ ਅੱਗੇ ਅਸੀਂ ਦਵਾਣੇ ਲਾਏ ਸਨ, ਦਵਾਣੇ ਦੇ ਵੀ ਨਿਕਲ ਆਏ ਨੇ। ਇਹ ਵੀ ਲੈਟਸ ਇਹ ਵੀ ਨਿਕਲ ਆਇਆ ਵੇ, ਥੋੜੇ ਪੱਤੇ ਛੱਤੇ ਨਿਕਲਣੇ ਸ਼ੁਰੂ ਹੋ ਗਏ ਨੇ। ਤੇ ਇਹ ਖੀਰੇ ਨੇ, ਖੀਰੇ ਵੀ ਨਿਕਲਣਾ ਸ਼ੁਰੂ ਹੋ ਗਏ ਨੇ ਥੋੜੇ। ਤੇ ਇਹ ਟਮਾਟਰ ਜਿਹੜੇ ਨੇ ਜ਼ਿਆਦਾ ਨਹੀਂ ਨਿਕਲੇ ਹੈ, ਪਤਾ ਨਹੀਂ ਕੀ ਵਜ੍ਹਾ ਬਣੀ ਹੈ, ਲੇਕਿਨ ਨਿਕਲੇ ਹੈ ਨੇ ਥੋੜੇ ਚੰਦ ਨਿਕਲੇ ਦੇ ਨੇ। ਵੇਖਦੇ ਹਾਂ, ਥੋੜਾ ਦਿਨ ਇੰਤਜ਼ਾਰ ਕਰਨੇ ਹੋਰ, ਨਹੀਂ ਤੇ ਫਿਰ ਨਵੇਂ ਵੀ ਹੋਰ ਲਾਵਾਂਗੇ ਇਹਨਾਂ ਦੇ ਵਿੱਚ। ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਥੋੜਾ ਦਿਨਾਂ ਬਾਅਦ ਕਿੱਥੇ ਪਹੁੰਚੇ ਨੇ। ਅੰਟਲ ਨੈਕਸਟ ਵੀਡੀਓ ਤੱਕ ਤੁਸੀਂ ਥੋੜਾ ਵੇਟ ਕਰੋ।